ਇੰਨਾ ਹੀ ਸਤਰਾਂ ਅਲੀ ਭਾਈ ਕਿ ਮੈਂ ਦੱਸਣਾ ਕਿ ਬਾਦਸ਼ਾਹੀ ਇਸ ਦੁਨੀਆ 'ਤੇ ਆਏ ਕਿਉਂ, ਮੇਰੇ ਮੌਲਾ ਦਾ ਇਸ ਦੁਨੀਆ 'ਤੇ ਆਉਣ ਦਾ ਮਕਸਦ ਕਿਆ ਹੈ। ਮਕਸਦ ਸਿਰਫ ਗੱਲ ਹੈ, ਮਕਸਦ ਲਫ਼ਜ਼ ਦੇਹਨ 'ਚ ਰੱਖਣਾ ਹੈ, ਅਤੇ ਮੈਂ ਤੁਹਾਨੂੰ 4 ਜਾਂ 5 ਸਤਰਾਂ 'ਚ ਦੱਸਣਾ ਕਿ ਅਲੀ ਸਰਦਾਰ ਇਸ ਦੁਨੀਆ 'ਤੇ ਕਿਉਂ ਆਏ। ਇਜਾਜ਼ਤ ਹੈ ਜੀ। ਅਲੀ ਕਾਬਾ ਬਸਾਨੇ ਆ ਰਹਾ ਹੈ, ਅਲੀ ਕਾਬਾ ਬਸਾਨੇ ਆ ਰਹਾ ਹੈ, ਅਲੀ ਕਾਬਾ ਬਸਾਨੇ ਆ ਰਹਾ ਹੈ, ਅਲੀ ਕਾਬਾ, ਅਲੀ ਕਾਬਾ ਬਸਾਨੇ ਆ ਰਹਾ ਹੈ। ਲੁਤਫ ਲੈਣਾ ਗੱਲ ਦਾ, ਗੱਲ ਸਮਝ ਆਵੇ ਤੇ ਸਿਰਫ ਦੁਆ ਕਰ ਦੇਵੇ, ਅਲੀ ਕਾਬਾ ਬਸਾਨੇ ਆ ਰਹਾ ਹੈ। ਅਗਲੀ ਸਤਰ ਤੋਂ ਪਤਾ ਲੱਗਣਾ ਹੈ ਬਈ ਮੈਂ ਪੜ੍ਹਨਾ ਕਿਤਨਾ ਹੈ। ਅਲੀ ਕਾਬਾ ਬਸਾਨੇ ਆ, ਅਲੀ ਕਾਬਾ ਬਸਾਨੇ ਆ ਰਹਾ ਹੈ, ਅਲੀ ਕਾਬਾ ਅਲੀ ਕਾਬਾ ਬਸਾਨੇ ਆ ਰਹਾ ਹੈ, ਖੁਦਾ ਕਿਆ ਹੈ ਬਤਾਨੇ ਆ ਰਹਾ ਹੈ, ਖੁਦਾ ਕਿਆ ਹੈ ਹੈਦਰੀ। ਅਲੀ ਕਾਬਾ ਬਸਾਨੇ ਆ ਰਹਾ ਹੈ, ਖੁਦਾ ਕਿਆ ਹੈ ਬਤਾਨੇ। ਸੋ ਦੀ ਵੀ ਸ਼ਾਟ ਨੇ, ਇੱਕ ਦੋ ਹੀ ਮੁੰਡੇ ਨੂੰ ਪੜ੍ਹਾਉਣ ਵਾਲੇ ਅਤੇ ਡਿਊਟੀ ਕਬੂਲ ਕਰਿਆ। ਮੇਰੀ ਜਿਤਨੀ ਹਿੰਮਤ ਹੋਈ, ਤਾਕਤ ਹੋਈ, ਮੈਂ ਨੌਕਰੀ ਕਰਦਾ ਪਿਆ। ਅਲੀ ਕਾਬਾ ਬਸਾਨੇ ਆ ਰਹਾ ਹੈ, ਖੁਦਾ ਕਿਆ ਹੈ ਬਤਾਨੇ ਆ ਰਹਾ ਹੈ। ਅੱਛਾ, ਇੱਕ ਗੱਲ ਦਾ ਜਵਾਬ ਦਿਓ ਤਾਂ ਸ਼ੇਰ ਪੜ੍ਹਨ ਦਾ ਲੁਤਫ ਆ ਜਾਏ। ਸਰਦਾਰ ਬਾਦਸ਼ਾਹ ਮੇਰੇ ਮੌਲਾ ਦੀ ਆਮਦ ਤੋਂ ਪਹਿਲੇ ਕਾਬੇ 'ਚ ਕੀ ਆਉਂਦਾ ਜੀ, ਕੀ ਆਉਂਦਾ ਜੀ, ਸਾਰੇ ਬੋਲੋ ਕੀ ਆਉਂਦਾ ਜੀ। ਇਹ ਲਫ਼ਜ਼ ਦੇਹਨ 'ਚ ਰੱਖੋ ਅਤੇ ਸਤਰ ਦਾ ਲੁਤਫ ਲਵਿਆ। ਖੁਦਾ ਕਿਆ ਹੈ ਬਤਾਨੇ ਆ ਰਹਾ ਹੈ, ਖੁਦਾ ਕਿਆ ਹੈ ਸੁਣਿਆ, ਖੁਦਾ ਕੇ ਘਰ ਮੇ ਥਾ ਕਬਜ਼ਾ ਬੁਤੋਂ ਕਾ, ਸੱਚ ਹੈ ਭਾਈ ਭਾਈਜਾਨ, ਖੁਦਾ ਕੇ ਘਰ ਮੇ ਥਾ ਕਬਜ਼ਾ ਬੁਤੋਂ ਕਾ, ਅਲੀ ਕਬਜ਼ਾ ਛੁਡਾਨੇ ਆ ਰਹਾ ਹੈ, ਅਲੀ ਸਾਊਂਡ ਵਾਲਾ ਭਾਈ ਯਾਰ ਥੋੜ੍ਹੀ ਆਵਾਜ਼ ਦੇ ਦੇ, ਮਿਹਰਬਾਨੀ ਤੇਰੀ ਹੈਦਰੀ। ਪਿਛਲੇ ਮਾਇਕ ਦੀ ਥੋੜ੍ਹਾ ਜਿਹਾ ਆਵਾਜ਼ ਦੇਸੋ, ਸੋਦੀ ਵੀ ਘੱਟ ਨੇ, ਕੋਸ਼ਿਸ਼ ਤੋਂ ਸਾ ਕਰਨੀ ਹੈ, ਹੈਲਪ ਕਰਨੀ ਹੈ ਅਤੇ ਦੁਆ ਹੋ ਜਾ ਸੀ। ਅਲੀ ਕਬਜ਼ਾ ਛੁਡਾਨੇ ਆ ਰਹਾ, ਅਲੀ ਕਬਜ਼ਾ ਛੁਡਾਨੇ। ਅੱਛਾ, ਇੱਕ ਲਫ਼ਜ਼ ਹੈ ਵਜਹੁੱਲਾ, ਵਜਹੁੱਲਾ ਦਾ ਮਤਲਬ ਹੈ ਅੱਲਾ ਦਾ ਚਿਹਰਾ। ਗੁਜਰਾਤ 'ਚ ਮੈਂ ਇਤਨੀ ਨਸਰ ਕਰਨਾ ਮੁਨਾਸਿਬ ਸਮਝਦਾ, ਵਜਹੁੱਲਾ ਮਤਲਬ ਅੱਲਾ ਦਾ ਚਿਹਰਾ। ਅਲੀ ਕਬਜ਼ਾ ਛੁਡਾਨੇ ਆ ਰਹਾ, ਅਲੀ ਕਬਜ਼ਾ, ਕਹਾ ਤੌਹੀਦ ਨੇ ਹੈਦਰ ਜ਼ਮੀਂ ਪੇ, ਸਰ ਚਲੇ ਬਈ, ਕਹਾ ਤੌਹੀਦ ਨੇ ਹੈਦਰ ਜ਼ਮੀਂ ਪੇ, ਮੇਰਾ ਚਿਹਰਾ ਦਿਖਾਨੇ ਆ ਰਹਾ ਹੈ। ਬੜੀ ਮਿਹਰਬਾਨੀ ਹੈਦਰੀ, ਬਹੁਤ ਮਿਹਰਬਾਨੀ। ਮੇਰਾ ਚਿਹਰਾ ਦਿਖਾਨੇ ਆ ਰਹਾ ਹੈ, ਮੇਰਾ ਚਿਹਰਾ। ਅੱਛਾ, ਇੱਕ ਵਾਰੀ ਜਿਤਨੇ ਇਸ ਮਜਲਿਸ ਵਿੱਚ ਕਰਬਲਾ ਦੇ ਜ਼ਵਾਰ ਹੋ, ਜ਼ਰਾ ਸੱਜਾ ਬਾਜ਼ੂ 'ਤੇ ਬੁਲੰਦ ਕਰਿਆ। ਅਲਹਮਦੁਲਿਲਾ, ਢੇਰ ਸਾਰੇ ਬਾਦਸ਼ਾਹ ਦੇ ਜ਼ਵਾਰ ਬੈਠੇ ਹੋ ਅਤੇ ਮਿੰਬਰ 'ਤੇ ਝੋਲੀ ਚਾਹ ਕੇ ਦੁਆ ਕਰਨ ਲੱਗਾ। ਸਤਰ ਮੁੱਕੇ, ਅਲਮਦਾਰ ਸ਼ਾਹ ਜੀ ਜਿਹੜਾ ਹੱਥ ਉੱਠੇ ਉਹ ਹੱਥ ਇਮਾਮ ਹੁਸੈਨ ਦੀ ਦਹਿਲੀਜ਼ 'ਤੇ ਮਸ ਹੋਵੇ। ਸਤਰ ਮੈਂ ਪੜ੍ਹਨ ਲੱਗਾ, ਚੂੰਕਿ ਜਸ਼ਨ ਅਲੀ ਸਰਦਾਰ ਦੇ ਜਸ਼ਨ 'ਤੇ ਮੈਂ ਸਤਰਾਂ ਪੜ੍ਹੀਆਂ, ਮਗਰ ਗੱਲ ਮੈਂ ਸਮਝਾਈ ਹਲਕੇ ਦੇ ਮਾਤਮੀਨ, ਚੂੰਕਿ ਮਾਤਮੀਆਂ ਦਾ ਪ੍ਰੋਗਰਾਮ ਹੈ। ਸਰ ਚਵਿਆ ਹੈ ਮਾਤਮੀ ਨਾ ਬੋਲੇ ਅਤੇ ਕੌਣ ਬੋਲੇ। ਹੁਣ ਵੇਖਣਾ ਕਿ ਅਲੀ ਸਰਦਾਰ ਇਸ ਦੁਨੀਆ 'ਤੇ ਆਏ ਕਿਉਂ ਔਰ ਮਕਸਦ ਕਿਆ ਹੈ। ਮੇਰਾ ਚਿਹਰਾ ਦਿਖਾਨੇ, ਸਜਾਏਗਾ ਜ਼ਮੀਂ ਪਰ ਜੋ ਮੁਅੱਲਾ, ਭਾਈਜਾਨ ਸੁਣਿਆ, ਸਜਾਏਗਾ ਜ਼ਮੀਂ ਪਰ ਜੋ ਮੁਅੱਲਾ, ਅਲੀ ਉਸ ਕੋ ਬੁਲਾਨੇ ਆ ਰਹਾ ਹੈ, ਅਲੀ ਉਸ। ਇੱਥੇ ਨਾਰਾ ਪਚਾ ਗਏ ਹੋ, ਮਿਹਰਬਾਨੀ, ਬਹੁਤ ਸ਼ੁਕਰੀਆ। ਤੁਹਾਡੀ ਜ਼ਿੰਦਗੀ ਹੋਵੇ ਅਤੇ ਸੱਤਰ ਇਸ ਤੋਂ ਪਿਆਰੀ ਸੁਣਾਉਣ ਲੱਗਾ। ਅਲੀ ਉਸ ਕੋ ਬੁਲਾਨੇ ਆ ਰਹਾ ਹੈ, ਅਲੀ ਉਸ ਕੋ ਬੁਲਾਨੇ। ਜਿਸ ਬੰਦੇ ਅਲੀ ਨੇ ਮੰਨਿਆ ਉਸ ਬੰਦੇ ਨਾਲ ਮੇਰੀ ਗੱਲ ਨਹੀਂ, ਜਿਸ ਸੋਚਿਆ ਉਸ ਬੰਦੇ ਨਾਲ ਮੇਰੀ ਗੱਲ ਨਹੀਂ। ਇੱਕ ਇਸ਼ਾਰਾ ਮੈਂ ਕਰਨ ਲੱਗਾ, ਗੁਜਰਾਤ ਦੀ ਧਰਤੀ ਹੈ, ਤੁਸੀਂ ਇਸ਼ਾਰਾ ਨਹੀਂ ਸਮਝਣਾ ਅਤੇ ਕਿਵੇਂ ਸਮਝਣਾ। ਤੁਹਾਡਾ ਹੱਥ ਹੀ ਬੁਲੰਦ ਹੋਵੇ ਅਤੇ ਉਹ ਮੇਰੇ ਹੱਕ 'ਚ ਦੁਆ ਹੈ। ਇੱਕ ਇਸ਼ਾਰਾ ਸਮਝੋ ਅਤੇ ਦੁਆ ਕਰਿਆ ਹੈ। ਅਲੀ ਉਸ ਕੋ ਬੁਲਾਨੇ ਆ ਰਹਾ ਹੈ।
بابا جی دعا علی بھائی حکیم شاہ جی محمد کو اترنے سے بھی پہلے محمد کو اترنے سے بھی پہلے علی قرآن سنانے آ رہا ہے مرضی اللہ بسم اللہ حیدری اچھا ایک اشارہ ہور کرن لگا علی دنیا تے آئے محمد ہتھاں تے چایا موسم والے پاسے دھیان نہیں قصیدے والے پاسے دھیان کرنا انج کر کے سینے نال لایا علی دا متھا چومیا پھر سینے نال لایا لوگ جمع ہو گئے نبی علی نے ہتھاں تے چا کے ایک اشارہ کیتا ہے اگر وہ اشارہ میں تہانوں سمجھا لیا گل سمجھا لئی ایتھے ہی فضائل میرا مکمل پہ ہوندا ہے علی قرآن سنانے کہا سرور نے اب محفوظ ہوں میں سنیا کیوں کہا سرور نے اب محفوظ ہوں میں مجھے حیدر بچانے آ رہا ہے حیدری بڑی مہربانی بہت شکریہ مہربانی سر مہربانی سید حیدری چلو ایک شیر تو دی تو بغیر پڑھ دیاں تے ویکھ دیاں کہ اس تے کتنی داد دیندے ہو کتنا سمجھ سکدے ہو مجھے حیدر بچانے آ رہا سنیا جی ایک سطر سنیا حرم کے جوف میں حیدر اتر کر حرم کے جوف پھر حرم کے جوف میں حیدر اتر کر خدا جھوٹے بھگانے آ رہا ہے شاباش کیا بات ہے بھائی گجرات میں آ رہے تھوڑا بھائی سارے بولے آئے حیدری بڑی مہربانی بہت شکریہ خدا جھوٹے بھگانے آ رہا خدا جھوٹے اچھا بندے ساڈے کول پوچھدے نلی کون ہے ساڈی مجال ہی نہیں اسی کی دس سکدے ہیں جو علی کون ہے اس تو آسان علمدار شاہ جی اس تو آسان سادہ لفظ علی بھائی اکیل شاہ جی میرے کول ہے نہیں بابا جی اس تو آسان لفظ وچ میں سمجھا ہی نہیں سکدا جو علی کون ہے اگر کوئی علی سنت بھائی آیا یا سندا پیا ہے تے موسٹ ویلکم میری ستر سنے آئے گل ایتھے لگے تے پھر کوشش کرائے تہاڈا ہی ہاتھ بلند ہوے میرے حق کی دعا ہو جاوے خدا جھوٹے بھگانے لطف لویا ایک اشارہ کبھی سوچو وہ کتنا محترم ہے سڑی محترم ہے کبھی سوچو وہ کتنا محترم ہے جسے سرور اٹھانے آ رہا ہے جسے سرور بس اتنی دعا چاہیے مہربانی بھائی حیدری بڑی مہربانی بہت شکریہ جی حیدری کبھی سوچو وہ کتنا محترم ہے جسے سرور اٹھانے جسے سرور اٹھانے اچھا تسا قصیدے اتنا سونا سنیا میرا دل گفٹ دے جناب گفٹ وصول کر دے ہو میری طرف ہو نہیں میں تے نوکر ہاں بادشاہ دا تے گفٹ نوکر نوکر گفٹ دسن لگے تے دین بادشاہ لگے سارے قصیدے دا سنیا سونا جی اس وجہ تو بابا جی دل کر پیا گجرات والے نے گفٹ دے جاواں اللہ کرے گل سمجھاواں تے ہن جتنے بھرا میرے او کھلوتے ہو یا بیٹھے ہو یا تہاڈا ہاتھ بلند ہوے یا تہاڈی زبان ہلے اگلے تے بھی راضیاں تے پچھلے تے بھی راضیاں لطف لویا ہے جسے سرور اٹھانے آ رہا گفٹ لویا بھائی جڑے علی دے نوکر سار چویا مجھے محشر میں کیوں کر پیاس ہوگی بھائی جان پیاس ہوگی مجھے محشر میں کیوں کر پیاس ہوگی علی کو سر پلانے آ رہا ہے ہاتھ اونچے علی لال کلندر نہایت مہربانی